ਸੋ ਅੱਜ ਚੱਲੇ ਆਂ ਜੀ ਆਪਾਂ ਪਹਿਲੀ ਵਾਰ ਟਰੱਕ ਚਲਾਉਣਾ ਠੀਕ ਹੈ ਜੀ ਇੱਕ ਬ੍ਰੇਕ ਇਨ ਕਰਨੀ ਆਪਾਂ ਜਿਹੜੀ ਜੈਲੋ ਵਾਲੀ ਹੁੰਦੀ ਹੈ ਇਹਨੂੰ ਇਨ ਕਰੋ ਬਸ ਆ ਗੇਅਰ ਨੇ ਗੇਅਰ ਪਾ ਕੇ ਤੇ ਚਲੋ ਫਿਰ ਹੁਣ ਆਪਾਂ ਚੱਲੀਏ ਠੀਕ ਹੈ ਜੀ सो हाँ जी सत श्री अकाल जी सारे का की हाल चाल है जी अज आप चले हाँ अपनी ट्रैकिंग लाइफ शुरू कर है ना कि रहू ट्रैकिंग अपनी सारा कुछ आप दसा करेंगे रियल दसांगे ट्रैकिंग वधिया जां नहीं तो अपना अज है जी पहला गेड़ा आप चले अज विनीपैग 8 बज गए ने 9 बजे अपना शुरू है लोड तो ईटोबी को तो चकना है विनीपैग जाना है मैंने पता विनीपैग स्नो ज़्यादा है ना तो एक सिंगल रोड आ तो आप बाकी थोड़ा दसांगे किदा का होंगे किदा का एक्सपीरियंस आ स्नो किमें पैंती है उत्थे है ना तो अज ब्रैम्पटन भी बहुत ज़्यादा स्नो पई हुई है तो देखते हैं ना किदा का माहौल रहा बाकी थोड़ा सारा कुछ दसांगे तो अपनी तैयारी हो गई है जी आ देखो आ अपना बैग आ तैयार है ये कपड़े कुपड़े पा ले फेस वॉश चक लिया आ कॉपी लिखण लुखण मिले है ना तो टूथपेस्ट ब्रश तो पावर बैंक आई अपने को दो तीजा है ना खाने लैके चलिया मैं तो आगे अपना टिफिन तो इस टाइम में जी इन्ना कुछ लैके चलिया मैं बाकी देखते अगे जाके पता लगू है ना की चाहिए हजे मैंने इन्ना पता नहीं है ना तो पहला दिन एकोदम पता लग्या मैं परसों जी पूछा सगा है ना तो उन्होंने अज मैंने सद भी लिया तो सवेर आई अज 9 बजे शुरू आ 8 बज गए ने तो हूँ आप फटाफट चलते हैं तो थोड़ा सारा कुछ दसांगे बाकी मैंने कुछ नहीं पता जी ट्रैकिंग बारे 4-5 महीने पहला मैं लसेंस बनाया जी मेरिया पुरानी वीडियो देखिया होनी जो नहीं देखिया लसेंस किदा बनता है किदा ट्रेनिंग होंगी सारिया आप वीडियो बनाइया ने तो हूँ आप ट्रैकिंग रिलेटड ही ब्लॉग्स पाया करा बाकी थोड़ी सपोर्ट की लड़ आई सपोर्ट करो अपन है ना आप वधिया वधिया वीडियो ट्रक वाली बनावे तो मैं ये काम शुरू हूँ ता कर लग्या पहला मैं स्नोच करना नहीं सी क्योंकि थोड़ा पता एमाजॉन का काम बिल्कुल घट गया है ना तो कैनेडा के ही काम बहुत ज़्यादा घटिया पाया तो 2-3 दिन ही बुलाते थे मैं सोचा ट्रैकिंग ही बेस्ट आ लसेंस बनाया है ना शुरू तो करना ही है सो हूँ शुरू कर दें बाकी थोड़ा सारा कुछ आप दस्या करा की लड़ पैंती है ना ट्रक लिदा का की हिसाब है ना बाकी सपोर्ट करियो है ना वधिया अपने चैनल में लाइक करियो है ना सबसक्राइब करियो अपने चैनल में तो चलो हूँ आप चलते हैं लेट होंने ना तो पहला दिन आते थोड़ा सारा कुछ दिखाने ना मुंडे के नाल ही आई ट्रेनिंग अपनी ट्रेनिंग की पेड ही अपनी है ना सो पहले ही गेड़ा एक हिसाब का तो शायद मैं वीडियो घट्ट बनाव बाकी देखते हैं कि बनावे क्योंकि मैं चाहना भी सीख लवा पहले गेड़े है ना फिर आप वधिया वधिया वीडियो बनाया करा सो बाकी चलो चलते हैं बाकी लाइक कर दियो सबसक्राइब कर दियो तो चलो आज फिर चलते हैं स्नो करो ही चेक कितनी ज़्यादा देखो तो मैं तो की थी राइड तो भरा कार चाहिए तो कार मेरे को टाइम भी नहीं है भी मैं इन्हें साफ करूँ तो मैं लेके जाऊँ है ना सो देखो फुल भरी पई आ तो आप इदा ही चलें जी कल बहुत ज़्यादा ब्रैम्पटन के स्नो पई है जी आप कर ली राइड राइड 2-4 मिनटा के आँदी है तो आप चलते हैं सो देखो जी इतने इन्नी स्नो आ तो विनीपैग की हाल होगा तो बाकी चलो जाके देखते हैं ना की बनता तो बाकी बाबा सुख रखे वधिया जाए ट्रिप तो थोनों भी सारे दसांगे जो तुम पहली बार शुरू करूँगे ना कि चीज़ों की लोड़ है ना की देखना पैदा बाकी तुम चलो थोनों सारा ही पता है ना मैं तो हजे की पता है ना तो चलो बाकी थोड़ा सारा कुछ दिखाने जाके ठीक है जी तो हूँ उबर आ रही है अपनी तो उबर लैके चलते हैं सो हाँ जी बहुत जोर लाने के बाद मैं मसा अपने ट्रक लभ्या यार्ड के सो आ खड़ा जी ट्रक अपना सो ये लेके जाना आप ठीक है जी सो चलो तो जिहड़ा दूजा मुंडा जी वह हजे आ रहा है वह कहिंदा भी चलो स्टार्ट स्टूट करो ट्रक तो जिहड़ा ये ट्रक आ जी तो कदों का इत्थे ही खड़ा सीगा जी तो अज इहनूं ठीक कराया इन्होंने तो कोई फॉल्ट होना है तो चलो देखते हैं हुण की हिसाब है जी ये ट्रक अपना देख लो पिछे तो खिलारा पे मैं तुम दिखा नहीं सकता लग्या सो आप अज पहली बार ट्रक चलाना जी कैनेडा दे विच मतलब आप हजे तक सीखा ही है ना उत्थे चलाया आप ट्रेनिंग दे विच ते अज तो आप ट्रक शुरू कर लग्या देखते हैं किदा हिसाब आ सीट ते बह गए है ना तो इन्हें चलावे पहला तो बाई नूं ही फड़ावे तो बाई दसू किदा चलाना है ना की हिसाब आ तो आप ब्रैम्पटन तो ईटोबी को चलें ईटोबी को तलोड चक के सीधा चलें विनीपैग है ना सो बाकी सारा कुछ दिखाने करिए स्टार्ट आती है चाबी चल जी ठीक है जी तो बाकी वाहेगुरु जी का शुक्र आ तो बाबा जी कृपा बना के रखना अपने ते है ना सो चलो करिए स्टार्ट
ਮੰਨਦੇ ਹੋ ਕਿਉਂ ਕਰਤਾ ਸਟਾਰਟਅਪ ਹੁਣ ਅਤੇ ਹੁਣ ਬਾਈ ਦੀ ਵੇਟ ਕਰਦੇ ਹਜੇ ਹੋਊਗਾ ਗਰਮ ਹੋਊ ਪਤਾ ਨਹੀਂ 15-20 ਮਿੰਟ ਕਿੰਨਾ ਚਿਰ ਲੱਗਦਾ ਹੈ ਨਾ ਹੌਲੀ ਹੌਲੀ ਬਾਕੂ ਬਾਕੀ ਉਦੋਂ ਤੱਕ ਇੰਸਪੈਕਸ਼ਨ ਇੰਸਪੁਕਸ਼ਨ ਕਰਕੇ ਦੇਖਦੇ ਹਾਂ ਜੋ ਹਿਸਾਬ ਹੁੰਦਾ ਹੈ ਨਾ ਸਾਰਾ ਕੁਛ ਹੌਲੀ ਹੌਲੀ ਅਤੇ ਬਾਕੀ ਤੁਹਾਨੂੰ ਰਾਹ ਦੇ ਵਿੱਚ ਦਿਖਾਉਂਦੇ ਕਿੱਦਾਂ ਦਾ ਹਿਸਾਬ ਆ ਕਿੱਦਾਂ ਦਾ ਰਾਹ ਹੈ ਹੈ ਨਾ ਤੁਹਾਨੂੰ ਸਾਰਾ ਕੁਝ ਦਿਖਾਊਂਗੇ ਆਪਣੇ ਪਹਿਲੇ ਟ੍ਰਿਪ ਦਾ ਐਕਸਪੀਰੀਅੰਸ ਦੱਸੂ ਟ੍ਰੇਨਿੰਗ ਦਾ ਕਿੱਦਾਂ ਰਿਹਾ ਹੈ ਨਾ ਸਾਰਾ ਕੁਝ ਦੱਸੂ ਹੌਲੀ ਹੌਲੀ ਠੀਕ ਹੈ ਜੀ ਅਤੇ ਚਲੋ ਮਾੜਾ ਜਿਹਾ ਜਾਨੂੰ ਮੈਂ ਚੈੱਕ ਕਰਦਾ ਅਤੇ ਤੁਹਾਨੂੰ ਰਾਹ 'ਚ ਮਿਲਦਾ ਅਤੇ ਬਾਈ ਨੂੰ ਬੁਲਾਉਣਾ ਠੀਕ ਹੈ ਜੀ ਚਲੋ ਲਓ ਜੀ ਮਿੱਤਰੋ ਆਪਾਂ ਕਰ ਲਈ ਆ ਸਾਰੀ ਸੈਟਿੰਗ ਵੈਟਿੰਗ ਆ ਥੋੜ੍ਹੀ ਜਿਹੀ ਰਹਿ ਗਈ ਸਾਨੂੰ ਸਾਫ ਕਰਤੀ ਅਤੇ ਆਪਾਂ ਤੁਰੀਏ ਹੈ ਨਾ ਤੋਰੀਏ ਪਹਿਲੀ ਵਾਰ ਤੋਰਨ ਲੱਗਿਆ ਮੁੰਡਾ ਆਉਂਦਾ ਬਾਹਰ ਉੱਥੇ ਖੜ੍ਹਾ ਮੈਂ ਚੱਲ ਮੈਂ ਬਾਹਰ ਕੱਢ ਲੈਂਦਾ ਹੈ ਨਾ ਲਓ ਜੀ ਇੱਦਾਂ ਮੋੜ ਕੇ ਇਕੱਲੀ ਆਪਣੇ ਕੋਲ ਬੋਬ ਟੇਲ ਹੈ ਜੀ ਟ੍ਰੇਲਰ ਨਹੀਂ ਹੈਗਾ ਇਹਨੂੰ ਬੋਬ ਟੇਲ ਕਹਿੰਦੇ ਆ ਮੈਨੂੰ ਤਾਂ ਅੱਜ ਪਤਾ ਲੱਗਿਆ ਅੱਜ ਦੱਸਾਂ ਮੈਂ ਤਾਂ ਪੇਪਰ ਵੀ ਕੱਢ ਲਿਆ ਇੱਧਰ ਨੂੰ ਜਾਣਾ ਆਪਾਂ ਠੀਕ ਹੈ ਜੀ ਚੱਲ ਜੀ ਲਓ ਜੀ ਇਹ ਆਪਣਾ ਪਹਿਲਾ ਦਿਨ ਆ ਜੀ ਪਹਿਲੀ ਵਾਰ ਟਰੱਕ ਚਲਾਇਆ ਠੀਕ ਹੈ ਜੀ ਸੋ ਮਿੱਤਰੋ ਆਪਾਂ ਚਲਾਉਣਾ ਥੋੜ੍ਹੀ ਜਿਹੀ ਗਾਹਾਂ ਤੱਕ ਉੱਥੇ ਗੇਟ ਆ ਜੀ ਉੱਥੋਂ ਮੁੰਡਾ ਹੀ ਚਲਾਊਗਾ ਬਸ ਆਪਾਂ ਅੰਦਰ ਅੰਦਰ ਹੌਲੀ ਹੌਲੀ ਚਲਾ ਰਹੇ ਹਾਂ ਅਜੇ ਆਪਾਂ ਰੋਡ 'ਤੇ ਅਜੇ ਨਹੀਂ ਚਲਾਉਣਾ ਜਾਂ ਮੁੰਡਾ ਨਾਲ ਬੈਠੂ ਤਾਂ ਚਲਾਵਾਂਗੇ ਜਾਂ ਬਾਈ ਨੂੰ ਐਂ ਫੜਾਵਾਂਗੇ ਹੈ ਨਾ ਜੀ ਸੋ ਆਹ ਹੁੰਦੇ ਹਾਂ ਯਾਰਡ ਜੀ ਇੱਦਾਂ ਸੋ ਬਾਕੀ ਲਾਉਂਦੇ ਹਾਂ ਹਿਸਾਬ ਠੀਕ ਹੈ ਜੀ ਬੈਕ ਕਰ ਲਈਏ ਬਾਈ ਨੂੰ ਪਤਾ ਨਹੀਂ ਲੱਗ ਰਿਹਾ ਅਤੇ ਮੈਨੂੰ ਵੀ ਨਹੀਂ ਪਤਾ ਲੱਗ ਰਿਹਾ ਕੀ ਕਰੀਏ ਸੋ ਅੱਜ ਚੱਲੇ ਹਾਂ ਜੀ ਆਪਾਂ ਪਹਿਲੀ ਵਾਰ ਟਰੱਕ ਚਲਾਉਣਾ ਠੀਕ ਹੈ ਜੀ ਅਤੇ ਬਸ ਸੌਖਾ ਹੀ ਆ ਸਾਰਾ ਕੁਝ ਬਾਈ ਨੇ ਮੈਨੂੰ ਸਮਝਾ ਦਿੱਤਾ ਸੀਗਾ ਕਿੱਦਾਂ ਚਲਾਉਣਾ ਅਤੇ ਬਸ ਇੱਕ ਬ੍ਰੇਕ ਇਨ ਕਰਨੀ ਆਪਾਂ ਜਿਹੜੀ ਜੈਲੋ ਵਾਲੀ ਹੁੰਦੀ ਹੈ ਇਹਨੂੰ ਇਨ ਕਰੋ ਬਸ ਆਹ ਗੇਅਰ ਨੇ ਗੇਅਰ ਪਾ ਕੇ ਅਤੇ ਚਲੋ ਫਿਰ ਹੁਣ ਆਪਾਂ ਚੱਲੀਏ ਠੀਕ ਹੈ ਜੀ ਚੱਲੇ ਹਾਂ ਜੀ ਆਪਾਂ ਠੀਕ ਹੈ ਬਾਈ ਸਹੀ ਚੱਲ ਰਿਹਾ ਸਹੀ ਆ ਸਹੀ ਸੋ ਇੰਨਾ ਕੁ ਕੰਮ ਸੀਗਾ ਜੀ ਬਸ ਸੌਖਾ ਹੀ ਆ ਹੁਣ ਆਪਾਂ ਚਲਾ ਲੈਣਾ ਪਹਿਲਾਂ ਵੀ ਮੈਂ ਥੋੜ੍ਹਾ ਜਿਹਾ ਰਾਹ ਚਲਾ ਲਿਆ ਅਤੇ ਥੋੜ੍ਹਾ ਜਿਹਾ ਹੋਰ ਚਲਾ ਲੈਣਾ ਫਿਰ ਉਸ ਤੋਂ ਬਾਅਦ ਬਾਈ ਚਲਾਊਗਾ ਬਸ ਇੰਨਾ ਕੰਮ ਆ ਠੀਕ ਹੈ ਜੀ ਸੋ ਹਾਂਜੀ ਪਹੁੰਚ ਗਏ ਜੀ ਆਪਾਂ ਫਾਈਨਲੀ ਬਿੰਨੀ ਪੈਗ ਆ ਗਏ ਜੀ ਉਹ ਖੜਾ ਤਾ ਆਪਾਂ ਟਰੱਕ ਠੀਕ ਹੈ ਜੀ ਉਹ ਲੋਡ ਹੋ ਰਿਹਾ ਜੀ ਆਪਣਾ ਅਗਲਾ ਅਤੇ ਹੁਣ ਇੱਦੋਂ ਆਪਾਂ ਸਿੱਧਾ ਮਿਸੀ ਸਾਗਾ ਚਲੇ ਜਾਣਾ ਆਪਣੇ ਘਰੇ ਹੈ ਨਾ ਸੋ ਇੰਨਾ ਕੀ ਸੀਗਾ ਜੀ ਆਪਣਾ ਗੇੜਾ ਅੱਜ ਤਾਂ ਵਧੀਆ ਰਿਹਾ ਸਫ਼ਰ ਬਹੁਤ ਵਧੀਆ ਰਿਹਾ ਅਤੇ ਮੈਂ ਰਾਹ 'ਚ ਵੀਡੀਓ ਤਾਂ ਨਹੀਂ ਬਣਾਈ ਹੈ ਨਾ ਅਤੇ ਮੈਂ ਚਾਹੁੰਦਾ ਨਹੀਂ ਸੀ ਮੈਨੂੰ ਇੱਦਾਂ ਸੀ ਮੈਂ ਸਿੱਖ ਲਾ ਨਾ ਇੱਕ ਵਾਰ ਫਿਰ ਉਸ ਤੋਂ ਬਾਅਦ ਹੁਣ ਆਪਾਂ ਵੀਡੀਓ ਵਧੀਆ ਬਣਾਇਆ ਕਰਾਂਗੇ ਠੀਕ ਆ ਸਾਰੇ ਕੈਮਰੇ ਕੁਮਰੇ ਮੈਂ ਕੁਛ ਨਹੀਂ ਲੈ ਕੇ ਆਇਆ ਤਾਂ ਮੈਂ ਮੋਬਾਈਲ ਨਾਲ ਹੀ ਬਣਾ ਰਿਹਾ ਵੀਡੀਓ ਸੋ ਅਗਲੀਆਂ ਵੀਡੀਓ ਵਧੀਆ ਵਧੀਆ ਬਣਾਇਆ ਕਰਾਂਗੇ ਸੋ ਆਪਣੀ ਸਪੋਰਟ ਕਰਿਓ ਪੂਰੀ ਵਧੀਆ ਨਾਲ ਧਿਆਨ ਰੱਖਿਓ ਅਤੇ ਵਧੀਆ ਵਧੀਆ ਵੀਡੀਓ ਬਣਾਵਾਂਗੇ ਅਤੇ ਬਹੁਤ ਵਧੀਆ ਰਿਹਾ ਜੀ ਸਫ਼ਰ ਆਪਾਂ ਵੀ ਚਲਾਇਆ ਜੀ ਟਰੱਕ ਅਤੇ 8-9 ਘੰਟੇ ਮੈਂ ਚਲਾਇਆ ਅਤੇ ਫਿਰ ਬਾਈ ਨੇ ਚਲਾਇਆ ਫਿਰ ਮੈਂ ਚਲਾਇਆ ਅਤੇ ਹੁਣ ਮੈਂ ਦੁਬਾਰਾ ਫਿਰ ਚਲਾਊਂਗਾ ਅਤੇ ਮੈਂ ਬਾਈ ਨੂੰ ਮੈਂ ਦੱਸਿਆ ਨਹੀਂ ਮੈਂ ਵੀਡੀਓ ਬਣਾਉਣਾ ਹਜੇ ਅਤੇ ਅਗਲਾ ਗੇੜਾ ਕਿਸੇ ਹੋਰ ਬਾਈ ਨਾਲ ਹੋਊਗਾ ਅਤੇ ਆਪਾਂ ਉਹਦੇ ਨਾਲ ਜਾਇਆ ਕਰਾਂਗੇ ਅਤੇ ਵੀਡੀਓ ਬਣਾਇਆ ਕਰਾਂਗੇ ਠੀਕ ਹੈ ਜੀ ਸੋ ਘੈਂਟ ਘੈਂਟ ਵੀਡੀਓ ਬਣਾਵਾਂਗੇ ਸੋ ਸਪੋਰਟ ਕਰਦੇ ਰਹੋ ਠੀਕ ਹੈ ਜੀ ਅਤੇ ਹੁਣ ਇਸ ਤੋਂ ਬਾਅਦ ਆਪਾਂ ਚੱਲੇ ਹੀ ਘਰੇ ਅਤੇ ਤੁਹਾਨੂੰ ਮੈਂ ਘਰੇ ਜਾ ਕੇ ਦੱਸਦਾ ਵੀ ਵਿੰਨੀ ਪੈਗ ਵੱਲ ਜਿਹੜਾ ਰੂਟ ਆ ਹੈ ਨਾ ਤੁਹਾਨੂੰ ਪਤਾ ਕਿੰਨਾ ਕਹਿੰਦੇ ਖਤਰਨਾਕ ਆ ਸੋ ਹਜੇ ਤੱਕ ਤਾਂ ਮੈਨੂੰ ਕੋਈ ਖਤਰਨਾਕ ਲੱਗਿਆ ਨਹੀਂ ਅਤੇ ਰਾਹ 'ਚ ਸਨੋਅ ਪਈ ਨਹੀਂ ਵੈਸੇ ਸਨੋਅ ਤਾਂ ਬਹੁਤ ਪਈ ਹੋਈ ਦੇਖੋ ਅਤੇ ਰਾਹ ਵੈਸੇ ਸਾਫ਼ ਹੀ ਹੁੰਦੇ ਹੈ ਨਾ ਜੇ ਕੋਈ ਚਾਹੁੰਦਾ ਹੈ ਨਾ ਕਰਨਾ ਵੀ ਆਹ ਦਿਨਾਂ 'ਚ ਕਈ ਵਾਰ ਰੋਕਦੇ ਹੁੰਦੇ ਵੀ ਨਾ ਕਰਿਓ ਹੈ ਨਾ ਕਰ ਸਕਦੇ ਹਾਂ ਬਾਕੀ ਬਾਈ ਮੈਨੂੰ ਪਤਾ ਨਹੀਂ ਸਨੋਅ ਉਹਦੇ ਵਿੱਚ ਕਿੰਨਾ ਕੁ ਜ਼ਿਆਦਾ ਹੈ ਨਾ ਉਹ ਹੁੰਦਾ ਖਤਰਨਾਕ ਰਾਹ ਅਤੇ ਹਜੇ ਤੱਕ ਸਹੀ ਹੈ ਰਾਹ ਅਤੇ ਵਧੀਆ ਰਿਹਾ ਆਪਣਾ ਸਫ਼ਰ ਅਤੇ ਉਹ ਚੱਲ ਰਿਹਾ ਜੀ ਲੋਡ ਭਰ ਰਿਹਾ ਅਤੇ ਇਸ ਤੋਂ ਬਾਅਦ ਆਪਾਂ ਚੱਲੇ ਹੀ ਘਰੇ ਅਤੇ ਫਿਰ ਆਪਾਂ ਹੁਣ ਵਧੀਆ ਵਧੀਆ ਵੀਡੀਓ ਪਾਇਆ ਕਰਾਂਗੇ ਠੀਕ ਹੈ ਜੀ ਅਤੇ ਹੁਣ ਬਾਕੀ ਹੁਣ ਚੱਲਦੇ ਹਾਂ ਘਰੇ ਅਤੇ ਬਾਕੀ ਤੁਹਾਨੂੰ ਮੈਂ ਘਰੇ ਜਾ ਕੇ ਦੱਸਦਾ ਕੀ ਹਿਸਾਬ ਆ ਠੀਕ ਹੈ ਜੀ ਓਕੇ ਆ ਸੋ ਹਾਂਜੀ ਆਪਾਂ ਸੀਗੇ ਜੀ ਵਿੰਨੀ ਪੈਗਾ ਦੇਖੋ ਟ੍ਰੇਨ ਜਾਂਦੀ ਨਾਲ ਨਾਲ ਆਪਣੇ ਸੜਕ ਦੇ ਕਿਆ ਬਾਤ ਹੈ ਜੀ ਕਿਆ ਬਾਤ ਹੈ ਸੋ ਹਾਂਜੀ ਆਪਾਂ ਆ ਗਏ ਹਾਂ ਜੀ ਘਰੇ ਆ ਗਏ ਵਾਪਸ ਮੈਂ ਵੀਡੀਓ ਨਹੀਂ ਬਣਾਈ ਹੈ ਨਾ ਤੁਹਾਨੂੰ ਮੈਂ ਦੱਸਿਆ ਹੀ ਸੀ ਮੈਨੂੰ ਐਂ ਸੀ ਵੀ ਮੈਂ ਪੂਰਾ ਸਿੱਖ ਲਵਾਂ ਹੈ ਨਾ ਟਰੱਕ ਅਤੇ ਹੁਣ ਆਪਾਂ ਸਿੱਖ ਲਿਆ ਅਤੇ ਆਪਣੀਆਂ ਵੀਡੀਓਜ਼ ਆਇਆ ਕਰਨਗੀਆਂ ਹੁਣ ਠੀਕ ਹੈ ਜੀ ਟਰੱਕਾਂ ਵਾਲੀਆਂ ਅਤੇ ਬਾਕੀ ਸਾਰਾ ਵਧੀਆ ਰਿਹਾ ਜੀ ਬਾਈ ਨੇ ਆਪਾਂ ਨੂੰ ਬਹੁਤ ਵਧੀਆ ਸਿਖਾਇਆ ਜਿਹਨੇ ਟ੍ਰੇਨਿੰਗ ਦਿੱਤੀ ਸੀ ਅਤੇ ਹੁਣ ਬਾਈ ਹੋਰ ਹੋਊ ਜਿਹੜਾ ਮੇਰੇ ਨਾਲ ਜਾਇਆ ਕਰੂ ਠੀਕ ਹੈ ਜੀ ਅਤੇ ਆਪਾਂ ਹੁਣ ਘੈਂਟ ਘੈਂਟ ਵੀਡੀਓ ਬਣਾਇਆ ਕਰਾਂਗੇ ਬਾਕੀ ਵਿੰਨੀ ਪੈਗ ਵਾਲਾ ਰਾਹ ਵੀ ਵਧੀਆ ਜੀ ਚੱਲ ਜਾਂਦਾ ਹੈ ਨਾ ਅਤੇ ਉਦੋਂ ਜ਼ਿਆਦਾ ਸਨੋਅ ਤਾਂ ਹੋ ਰਿਹਾ ਬਈ ਬਰੈਂਪਟਨ 'ਚ ਦੇਖੋ ਕਿੰਨੀ ਜ਼ਿਆਦਾ ਸਨੋਅ ਪਈ ਹੈ ਨਾ ਅਤੇ ਆਪਾਂ ਆ ਗਏ ਅਤੇ ਘਰੇ ਆ ਕੇ ਬਾਹਲੀ ਖੁਸ਼ੀ ਹੁੰਦੀ ਹੈ 4-5 ਦਿਨਾਂ ਬਾਅਦ ਹੈ ਨਾ ਬੜਾ ਸਹੀ ਲੱਗਿਆ ਬਾਕੀ ਹੈ ਨਾ ਟਰੱਕਾਂ ਵਾਲੇ ਧੰਨ ਆ ਜੀ ਸਾਰੇ
ਬਹੁਤ ਬਾਕੀ ਸਹੀ ਰਿਹਾ ਵਧੀਆ ਲੱਗਿਆ ਔਖਾ ਨਹੀਂ ਲੱਗਿਆ ਆਪਾਂ ਨੂੰ ਸਾਰਾ ਸਫ਼ਰ ਠੀਕ ਹੈ ਜੀ ਹੁਣ ਆਇਆ ਕਰਨਗੇ ਬਲੌਗ ਬਲੌਗ ਸਾਰੇ ਘੈਂਟ ਘੈਂਟ ਠੀਕ ਹੈ ਜੀ ਅਤੇ ਅਗਲੀ ਵੀਡੀਓ ਮੈਂ ਉਹ 'ਤੇ ਬਣਾਉਣੀ ਚਾਹੁੰਦਾ ਵੀ ਆਪਾਂ ਨੂੰ ਪਹਿਲੇ ਦਿਨ ਕਿਹੜੀਆਂ ਕਿਹੜੀਆਂ ਚੀਜ਼ਾਂ ਲੈ ਕੇ ਜਾਣੀਆਂ ਚਾਹੀਦੀਆਂ ਹੈ ਨਾ ਟਰੱਕ 'ਤੇ ਮਤਲਬ ਮੇਰਾ ਕਾਫੀ ਕੁਛ ਰਹਿ ਗਿਆ ਸੀ ਜਿੱਦਾਂ ਕਿੰਨੀਆਂ ਰੋਟੀਆਂ ਜਾਂ ਕੀ ਹਿਸਾਬ ਨਾ ਸਾਰਾ ਕੁਛ ਲੈ ਕੇ ਜਾਣਾ ਸੋ ਉਹ 'ਤੇ ਵੀ ਵੀਡੀਓ ਬਣਾਵਾਂਗੇ ਬਾਕੀ ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਜੀ ਲਾਈਕ ਕਰਿਓ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਕਰ ਲਿਓ ਨਾ ਸਬਸਕ੍ਰਾਈਬ 'ਤੇ ਆਪਾਂ ਹੁਣ ਵੀਡੀਓ ਬਣਾਇਆ ਕਰਾਂਗੇ ਨਾਲੇ ਤੁਸੀਂ ਵੀ ਤਾਂ ਇਹ ਟਰੱਕ ਸ਼ੁਰੂ ਕਰਨਾ ਹੀ ਹੋਣਾ ਸੋ ਦੇਖ ਲਿਆ ਕਰਿਓ ਕੀ ਹਿਸਾਬ ਲਾਉਂਦੇ ਆਪਾਂ ਹੈ ਨਾ ਜੀ ਅਤੇ ਚਲੋ ਮਿਲਦੇ ਹਾਂ ਜੀ ਟਾਟਾ।